ਇਹ 9-11 ਮੈਨੂੰ ਗੇਮ 'ਚ ਵੀ ਆਉਂਦੇ ਜਦੋਂ ਵੇਟ ਲਿਫਟਿੰਗ ਕਰਦਾ ਅਤੇ ਮੂਸੇ ਵਾਲੇ ਦਾ ਨਾਮ ਵੀ ਲਾ ਲਓ नशा पत्ता छड़ के जिम लाओ देसी खुराक खाओ अपने मां प्यो का अपने देश का नाम उच्चा करो पंजाबियों के जोर दे बहुत सारे किस्से कहानियां तुसी वेखे होंगे लेकिन अज असी पंजाब दे उस पुत की कहानी दिखाने जा रहे हैं जिसने जोर दा दीवानी पूरी दुनिया है। जी हाँ, हरजीत सिंह कामलपुरा तुसी वेखो कि पंजाब दा नौजवान ट्रक खिंच रहा है। तो यह तस्वीर तुहानू असी सांझियां कर रहे हैं अमृतसर तो। अमृतसर के अजनाला के पिंड कामलपुरा का रहने वाला नौजवान है जो कि एक वर्ल्ड का स्ट्रोंगेस्ट मैन भी है और बहुत सारे काम करता। तुसी देखो कि किस तरीके दे नाल इस ट्रक के उत्ते चार बैठे ने तो उन्हों चारों किस तरीके अपने जोर के नाल खिंच रहा है। तो ये तस्वीर तुहानू असी दिखा रहे हैं, अगर ट्रक गया है तो उसनू बकायदा तौर के उत्ते इसने अपनी हिम्मत दे नाल खिंचा है। तो उस तो बाद इस नौजवान नू होर बहुत सारे इनामात मिल चुके ने। तो फिलहाल बई अनी इंजर्ड ने लेकिन फिर भी ट्रक खिंचन की पूरी हिम्मत रखते हैं। तो उन्हां नाल गलबात करांगे। बई जी मज़ा आ गया वेख के, लिखे पंजाब नू नशे नाल तोलिया जांदा तुसी पर वक्खरी मिसाल कायम की है। सारयां नू पहलां तुहाडे चैनल दा स्वागत है जी। पहला मैं गेम करदा, पहले ट्रालियां भी दो खेचदा, एक पैर इंजर होण करके उहदे करके फिर थोड़ी प्रॉब्लम करके। जोर कितना लगता है खिंचन वेले? जोर तुहाडे सामने ही है ठीक है, झोटे जिन्ना जोर चाहिए जी। हुण तुहानू इह तों भी अगली वारी इतों भी वधिया करके दिखावां, मैं दो ट्रालियां एक ट्रैक्टर खिंच के दिखावां जां ट्रक खिंच के। हुण खिंच लोगे ट्रक? खिंच सकदा पर पैर खराब है मेरा। अच्छा बई जी, इतने सब तो पहले 9-11 को लिखे, सब तो पहले 9-11 तुम दिखाने। तो तुम वेखो 9-11 सिद्धू मूसेवाले की याद है, तो सिद्धू मूसेवाले की याद कितना कितने इन्होंने अपने नाल लई। बई इतने 9-11 लिखने का की मकसद? ये 9-11 मैं गेम च भी आते जो वेट लिफ्टिंग करना तो मूसेवाले का नाम भी ला लो, शौक ना भी लिखा जी। शौक ना होर की कर लेंगे जिस तरह ट्रैक्टर? होर जी मैं पावर लिफ्टिंग करना, 467 लाया जी, 327 डेड लिफ्ट लाई है, तो आ पत्थर है जी 1 मिनट 57 किलो का मेरा ये भी चुकया है। दिखाओ कितना पत्थर है जी, हैंड करो। तो तुहानू दिखाने पत्थर जिहड़ा है, तुसी वेखो क्विंटल तो वड्डा 57 किलो, 1 क्विंटल 57 किलो। हाँ जी, ये चुक लेंदे जी? ये मैं चुकता रहा, 120 किलो का, तीन वो चुक लो, 3-3 बार चुकता रहा। अच्छा जी। हाँ जी, ये पत्थर भाजी कोई स्पैशल होंगे? तुम वेखो कि नौजवान को पत्थर नहीं हिल रहा लेकिन इन्होंने वालों जरा है इस पत्थर भी चक्या गया है। तो 120 किलो का पत्थर, वाह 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 भाजी, औखा ज़्यादा। तो जो तुम फड़ा दें तो फिर फड़ लो गए चुक लो? नहीं, पैर तुम दस ना प्रॉब्लम करके जी, प्रॉब्लम करके नहीं तो तुम कहने की लड़ नहीं पैनी। अच्छा, ये भी चक लो 100? हाँ जी, 190-95 किलो तक यर्क भी लाई है जी। यर्क? हाँ जी, बाला जी। बाला भी लावे। चलो आओ जी, तुम बाला दिखाने। लेकिन दूजे बन्ने तुम दिखा रहे हैं कि यह नौजवान जरा है वर्ल्ड स्ट्रोंगेस्ट मैन। भाजी कह रहा कंपीटिशन जरा ताज़ा खेड के आई जरा जितने? मैं जी आर्नोल्ड क्लासिज खेडिया मास्टर के, थर्ड मैडल है जी। ਉਦਾਂ ਵੀ ਵਰਲਡ ਦੇ ਵਿੱਚ ਚੰਡੀਗੜ੍ਹ ਯੂਨੀਵਰਸਿਟੀ ਵਰਲਡ ਸਟਾਰ ਮੈਨ ਵੀ ਉਹਦੇ ਵਿੱਚ ਕੋਚਿੰਗ ਰੋਲ ਨਿਭਾਇਆ ਜੀ। ਅੱਛਾ ਜੀ। ਹਾਂਜੀ ਹਾਂਜੀ। ਤਾਂ ਕਿੱਦਾਂ ਲੱਗਦਾ? ਬਹੁਤ ਵਧੀਆ, ਬਹੁਤ ਹੀ ਵਧੀਆ ਲੱਗਦਾ ਜੀ ਗੇਮ ਕਰਕੇ। ਵੀ ਪੰਜਾਬ ਜਿਹੜਾ ਆ ਸਾਡੇ ਵੱਲ ਵੇਖ ਕੇ ਨਸ਼ਿਆਂ ਤੋਂ ਮੁੰਡੇ ਜਿਹੜੇ ਬਚਣਗੇ। ਬਚਣ? ਹਾਂਜੀ। ਤੇ ਟ੍ਰੇਨਿੰਗ ਵੀ ਦਿੰਦੇ ਹੋ ਬੱਚੇ? ਟ੍ਰੇਨਿੰਗ ਵੀ ਦੇਈਦੀ ਮੁਫਤ ਮੇਰੇ ਕੋਲ ਜੀ। ਗ੍ਰੇਟ ਖਲੀ ਦੀ ਅਕੈਡਮੀ 'ਚ ਬੱਚੇ ਆ, ਬਾਜੀ ਜੰਡ ਤੁਸੀਂ ਸੁਣਿਆ ਕਬੱਡੀ ਵਾਲਾ, ਉਹਦੀ ਅਕੈਡਮੀ 'ਚ ਬੱਚੇ ਆ, ਪ੍ਰੋ ਪੰਜੇ ਵਾਲੀ ਅਕੈਡਮੀ 'ਚ ਆ। ਹਰਵਿੰਦਰ ਸਲੀਨਾ ਜਿਹੜੇ ਸਾਡੇ ਕੋਚ ਸਾਹਿਬ ਨੇ ਸਟਰੋਂਗ ਮੈਨ ਦੇ ਵਿੱਚ, ਉਹਨਾਂ ਦੀ ਅਕੈਡਮੀ ਦੇ ਵਿੱਚ ਬੱਚੇ ਨੇ। ਹਾਂਜੀ, ਇਹ ਛੋਟੇ ਜਿਹੇ ਪਿੰਡ ਦੇ ਵਿੱਚ ਜੀ। ਬਿਲਕੁਲ। ਹਾਂਜੀ, ਤਸਵੀਰ ਤੁਹਾਨੂੰ ਸਾਂਝੀ ਕਰ ਰਹੇ ਹਾਂ ਇਸ ਨੌਜਵਾਨ ਦੀਆਂ ਜਿਸਨੇ ਕਿ ਇੱਕ ਮੱਲਾਂ ਮਾਰੀਆਂ ਨੇ, ਅਤੇ ਉਹਦੀ ਅੱਜ ਅਸੀਂ ਤੁਹਾਨੂੰ ਤਸਵੀਰ ਲਗਾਤਾਰ ਦਿਖਾ ਰਹੇ ਹਾਂ ਕਿ ਕਿਹੜੇ ਉਸਨੇ ਜਿਹੜੀਆਂ ਮੱਲਾਂ ਮਾਰ ਕੇ ਦੇਸ਼ ਦਾ ਅਤੇ ਪੰਜਾਬ ਦਾ ਨਾਂ ਰੋਸ਼ਨ ਕੀਤਾ। ਇੱਕ ਵਾਰ ਫਿਰ ਬਾਈਆਂ ਨਾਲ ਤਾਂ ਦਿਖਾ ਰਹੇ ਹਾਂ, ਕੋਈ ਟ੍ਰਿਕ ਨਹੀਂ ਜੇ, ਬਿਲਕੁਲ ਤੁਸੀਂ ਦੇਖੋ ਨੈਚੁਰਲ ਤਰੀਕੇ ਦੇ ਨਾਲ ਬਾਈਆਂ ਦੇ ਹੱਥਾਂ ਦਾ ਜੋੜ ਦਿਖਾਉਂਦੇ। ਤੁਸੀਂ ਵੇਖੋ ਕਿ ਕਿੰਨੀ ਕੁ ਇਸ ਵਾਸਤੇ ਜਾਨ ਚਾਹੀਦੀ ਹੈ ਅਤੇ ਕਿਸ ਤਰੀਕੇ ਦੇ ਨਾਲ ਇਹ ਪੂਰਾ ਟਰੈਕਟਰ ਨੂੰ ਖਿੱਚ ਰਹੇ ਨੇ। ਔਰ ਤੁਸੀਂ ਦੇਖੋ ਉੱਬੜ ਖਾਬੜ ਜਗ੍ਹਾ ਹੈ, ਉਸ ਉੱਬੜ ਖਾਬੜ ਜਗ੍ਹਾ ਦੇ ਵਿੱਚ ਹੱਥਾਂ ਦੇ ਜੋੜ ਦੇ ਨਾਲ ਤਾਂ ਇਹ ਟਰੈਕਟਰ ਇੱਕ ਵਾਰ ਫਿਰ ਇਸ ਕਰਕੇ ਦਿਖਾਇਆ ਕਿ ਕਿਸੇ ਨੂੰ ਕੋਈ ਵਹਿਮ ਨਾ ਰਹਿ ਜਾਵੇ। ਤਾਂ ਵਹਿਮ ਸਾਰੇ ਕੱਢ ਦੇਵਾਂਗੇ, ਅਕਸਰ ਅਸੀਂ ਪੰਜਾਬੀ ਗਾਣੇ 'ਚ ਇੱਦਾਂ ਦੀ ਚੀਜ਼ਾਂ ਦੇਖਦੇ ਹਾਂ। ਹਾਲਾਂਕਿ ਬਾਈ ਨਹੀਂ ਪੂਰੇ ਇੰਜਰਡ ਨੇ, ਤੁਸੀਂ ਦੇਖੋ ਕਿ ਉਹਨਾਂ ਦੇ ਲੱਤ 'ਤੇ ਕਾਫੀ ਸੱਟ ਲੱਗੀ ਹੈ। ਤਾਂ ਪਰ ਬਈ ਟੈਟੂਆਂ ਦਾ ਬਹੁਤ ਸ਼ੌਂਕ ਰੱਖਿਆ,
ਉਦਾਂ ਹੀ ਜਿੱਦਾਂ ਗੋਰੇ ਰੱਖਦੇ ਉਦਾਂ ਰੱਖ ਸ਼ੌਂਕ ਦੇ ਨਾਲ ਸ਼ੌਂਕ ਦੇ ਨਾਲ ਹਾਂਜੀ ਹਾਂਜੀ ਦਾ ਬਿਲਕੁਲ ਤਾਂ ਭਾਈ ਸ਼ੌਂਕ ਦੇ ਨਾਲ ਭਲਵਾਨੀ ਕਿ ਕਿੱਦਾਂ ਸਮਝਦੇ ਹੋ ਕਿਵੇਂ ਕੰਬੀਨੇਸ਼ਨ ਚੱਲਦਾ ਰਹਿੰਦਾ ਸ਼ੌਂਕ ਵੀ ਜ਼ਰੂਰੀ ਆ ਉਹ ਵੀ ਜੇ ਪਗਾ ਸਕਦੇ ਪਗਾਉਣੇ ਚਾਹੀਦੇ ਅਤੇ ਭਲਵਾਨੀ ਵੀ ਜ਼ਰੂਰੀ ਹੈ ਬਿਲਕੁਲ ਹੋਰ ਵੀ ਤੁਹਾਨੂੰ ਦੱਸਦੇ ਹਾਂ ਕਿਸ ਤਰੀਕੇ ਦੇ ਨਾਲ ਇਹਨਾਂ ਵੱਲੋਂ ਜਿਹੜੇ ਇੱਥੇ ਨੇ ਸਟੰਟ ਕੀਤੇ ਜਾਂਦੇ ਨੇ ਤਾਂ ਬਾਈ ਜੀ ਪੰਜਾਬੀਆਂ 'ਚ ਕਹਿੰਦੇ ਕਿ ਬਾਲਾ ਕਿਵੇਂ ਕੱਢਿਆ ਜਾਂਦਾ ਹੈ ਤਾਂ ਅੱਜ ਤੁਹਾਨੂੰ ਦਿਖਾ ਰਹੇ ਹਾਂ ਕਿ ਬਾਈ ਹਰਾਂ ਵੱਲੋਂ ਜਿਹੜਾ ਇੱਥੇ ਬਾਲਾ ਕੱਢਿਆ ਜਾ ਰਿਹਾ ਤਾਂ ਤਕਰੀਬਨ 120 ਕਿਲੋ ਦੇ ਆਸ ਪਾਸ ਇਹ ਜਿਹੜਾ ਵੇਟ ਹੈ ਇੱਕ ਪਲੇਟ 15 ਕਿਲੋ ਦੀ ਦੂਜੀ 25 ਕਿਲੋ ਦੀ ਤਾਂ ਇਹ ਉਸ ਤੋਂ ਇਲਾਵਾ ਇੱਕ ਰੋਡ ਹੈ ਤਾਂ ਇਸ ਦੇ ਵਿੱਚ ਸਰਦਾਰ ਸਾਹਿਬ ਕੱਢਕੇ ਦਿਖਾਉਣਗੇ ਤਾਂ ਇਹ ਵਰਲਡ ਸਟਰੋਂਗੈਸਟ ਮੈਨ ਅਕਸਰ ਅਸੀਂ ਸਪੇਨ 'ਚ ਜਾਂਦੇ ਹਾਂ ਫੋਰਨ 'ਚ ਯੂਰਪ 'ਚ ਜਾਂਦੇ ਹਾਂ ਤਾਂ ਇਸ ਤਰ੍ਹਾਂ ਕਰਦੇ ਨੇ ਲੇਕਿਨ ਅੱਜ ਤੁਹਾਨੂੰ ਦਿਖਾ ਰਹੇ ਹਾਂ ਇਹ ਲਾਈਵ ਹੈ ਬਿਲਕੁਲ ਤੁਸੀਂ ਦੇਖੋ ਵਾਹ ਕਿਆ ਬਾਤ ਹੈ ਤੁਸੀਂ ਦੇਖੋ ਕਿ ਕਿਸ ਤਰੀਕੇ ਦੇ ਨਾਲ ਉਹਨਾਂ ਵੱਲੋਂ ਬਾਲਾ ਕੱਢਿਆ ਗਿਆ ਹੈ ਤਾਂ ਇਹ ਹਾਲਾਂਕਿ ਇੱਕ ਇੰਜਰਡ ਵਿਅਕਤੀ ਦੀ ਕਹਾਣੀ ਹੈ ਲੇਕਿਨ ਤੁਸੀਂ ਦੇਖੋ ਕਿ ਕਿਸ ਤਰੀਕੇ ਦੇ ਨਾਲ ਬਾਖੂਬੀ ਉਹਨਾਂ ਵੱਲੋਂ ਕੰਮ ਕੀਤਾ ਜਾਂਦਾ ਹੈ ਤਾਂ ਉਹਨਾਂ ਦੇ ਜਿਹੜੇ ਦੋਸਤ ਨੇ ਔਰ ਕਿਹਾ ਜਾਂਦਾ ਤੁਸੀਂ ਵੇਖੋ ਕਿਸ ਤਰੀਕੇ ਦੇ ਨਾਲ ਫਿਰ ਇੱਕ ਵਾਰੀ ਦੱਸਾਂਗੇ ਕਿ ਇਹ ਪਲੇਟ 15 ਕਿਲੋ ਦੀ ਹੈ ਅਤੇ 25 ਕਿਲੋ ਦੀ 40 ਕਿਲੋ ਵੇਟ ਹੈ ਔਰ ਉਸਦੇ ਨਾਲ ਨਾਲ 40 ਦੂਜੇ ਬੰਨੇ ਉਸ ਤੋਂ ਬਾਅਦ ਰੋਡ ਤਾਂ ਤਕਰੀਬਨ 120 ਕਿਲੋ ਵਜ਼ਨ ਜਿਹੜਾ ਹੈ ਇਹਨਾਂ ਵੱਲੋਂ ਚੁੱਕਿਆ ਜਾਂਦਾ ਹੈ ਤਾਂ ਇਹਨਾਂ ਨਾਲ ਗੱਲਬਾਤ ਕਰਾਂਗੇ ਬਾਈ ਜੀ ਕਿਸ ਤਰੀਕੇ ਦੇ ਨਾਲ ਫਿਰ ਸਿਸਟਮ ਚੱਲਦਾ ਸਾਰਾ ਇੰਨਾ ਮਿਹਨਤ ਕਸ਼ ਇੱਕ ਪਿੰਡ ਦੇ ਵਿੱਚ ਹੋ ਕੇ ਖਾਸ ਕਰਕੇ ਇੰਡੀਆ 'ਚ ਕਿਹਾ ਜਾਂਦਾ ਕਿ ਖੁਰਾਕਾਂ ਨਹੀਂ ਹੈ ਤੁਸੀਂ ਕਿਵੇਂ ਫਿਰ ਮੈਨੇਜ ਕਰਤਾ ਸਾਰਾ ਨਹੀਂ ਪਿੰਡ ਦੇ ਵਿੱਚ ਤਾਂ ਖੁਰਾਕ ਬਹੁਤ ਹੈ ਮਹਾਰਾਜ ਦੀ ਕਿਰਪਾ ਡੰਗਰ ਵੀ ਇੱਕ ਤੁਹਾਡੇ ਸਾਹਮਣੇ ਵੱਜੇ ਬਾਕੀ ਪਹਿਲਾਂ ਮੈਂ 200 ਕਿਲੋ ਤੱਕ ਜਰਕ ਲਾਈ ਬੈਗ ਹੁਣ ਥੋੜ੍ਹੀ ਇੰਜਰੀ ਕਰਕੇ ਨਹੀਂ ਗੱਲ ਮੰਨਦੀ ਅਜੇ ਵੀ 110 ਕਿਲੋ ਹੋਰ ਕੱਟ ਸਕਦਾ ਬਾਲਾ ਪਰ ਜੇ ਮਹੀਨਾ ਦੋ ਮਹੀਨੇ ਮਿਲਣ ਤਾਂ 200 ਜਰਕ ਲਾ ਦਾਂਗੇ 200 ਜਰਕ ਲਾ ਦਾਂਗੇ ਹਾਂਜੀ ਤਾਂ ਭਾਅ ਜੀ ਕੀ ਕਹਿਣਾ ਚਾਹੋਗੇ ਨੌਜਵਾਨਾਂ ਨੂੰ ਅਕਸਰ ਪੰਜਾਬ ਦੇ ਵਿੱਚ ਅਸੀਂ ਕਹਿੰਦੇ ਨਸ਼ਾ ਬੜਾ ਹੈ ਜਾਂ ਇੱਦਾਂ ਦੀ ਚੀਜ਼ਾਂ ਨੇ ਕਿਵੇਂ ਵੇਖਦੇ ਆ ਮੈਂ ਤਾਂ ਨੌਜਵਾਨਾਂ ਨੂੰ ਇਹ ਆਨਾ ਵੀ ਨਸ਼ਾ ਪੱਤਾ ਛੱਡ ਕੇ ਜਿੰਮ ਲਾਓ ਦੇਸੀ ਖੁਰਾਕ ਖਾਓ ਆਪਣੇ ਮਾਂ ਪਿਓ ਦਾ ਆਪਣੇ ਦੇਸ਼ ਦਾ ਨਾਂ ਉੱਚਾ ਕਰੋ ਅਤੇ ਤੁਹਾਡੀ ਵੀ ਸਿਹਤ ਤੁਹਾਨੂੰ ਬਾਹਰ ਸਲਾਮਾਂ ਹੁਣ ਠੀਕ ਹੈ ਜੇ ਨਸ਼ਾ ਕਰੋਗੇ ਤਾਂ ਤੁਹਾਡੇ ਘਰ ਦੇ ਵੀ ਤੁਹਾਡੇ ਸੱਜਣ ਮਿੱਤਰ ਸਾਰੇ ਦੁਖੀ ਰਹਿਣ ਅਤੇ ਗੋਰੇ ਵੀ ਵਹਿੰਦੇ ਆ ਜਦੋਂ ਤੁਸੀਂ ਉੱਥੇ ਐਕਸਾਈ ਲਾਉਂਦੇ ਹੋ ਹਾਂਜੀ ਹਾਂਜੀ ਗੋਰੇ ਵੀ ਵਹਿੰਦੇ ਆ ਹੁਣ ਸਾਡੇ ਕੋਲ ਮੁੰਡੇ ਅਸੀਂ ਆਰਨੋਲਡ ਕਲਾਸੀ ਖੇਡਾਂਗੇ ਇੰਦਰਜੀਤ ਆ ਟਾਰੀ ਤੋਂ ਉਹਦਾ ਗੋਲਡ ਆਇਆ ਭਾਅ ਜੀ ਇੱਕ ਸਾਡੇ ਜਿੰਮ ਦਾ ਰਣਦੀਪ ਸਿੰਘ ਆ 21 ਸਾਲ ਇਹ 14 ਗੋਲਡ ਆਇਆ ਅਮਨ ਪ੍ਰਕਾਸ਼ ਅੰਬੋਰ ਤੋਂ ਉਹਨਾਂ ਦਾ ਗੋਲਡ ਆ ਅਤੇ ਮੇਰਾ ਸਟਰੋਂਗ ਮੈਨ ਜੋ ਕਿਹੜੀ ਕਿਹੜੀ ਕੰਟਰੀਆਂ ਤੁਸੀਂ ਪਰਫੋਰਮ ਕਰਕੇ ਆਏ ਜੀ ਅੱਜ ਤੱਕ ਮੈਂ ਪਹਿਲੀ ਵਾਰੀ ਗਿਆ ਜੀ ਸਾਊਥ ਅਫਰੀਕਾ ਸਾਊਥ ਅਫਰੀਕਾ ਹੁਣ ਅਗਲੀ ਕੰਟਰੀ ਦੀ ਡੈ ਤਿਆਰੀ ਕਰਨ ਭਾਈ ਸਪੇਨ ਸਪੇਨ ਦੀ ਉੱਥੇ ਵੀ ਆਰਨੋਲਡ ਕਲਾਸੀ ਹੋਣਾ ਹੈ ਹਾਂਜੀ ਹਾਂਜੀ ਇੱਕ ਵਾਰੀ ਦਿਖਾਓਗੇ ਆਪਣਾ ਬੋਡੀ ਸਾਰੀ ਤਾਂ ਹਾਂ ਤਾਂ ਤੁਸੀਂ ਵੇਖੋ ਕਿ ਭਲਵਾਨ ਨੇ ਸਾਡੇ ਤਾਂ ਪੰਜਾਬ ਅਕਸਰ ਮਾਝਾ ਖਾਸ ਕਰਕੇ ਕਿਹਾ ਜਾਂਦਾ ਭਲਵਾਨਾਂ ਕਰਕੇ ਜਾਣਿਆ ਜਾਂਦਾ ਸੀ ਤਾਂ ਇਹ ਭਲਵਾਨ ਸਭ ਤੋਂ ਵੱਡੀ ਗੱਲ ਹੈ ਉਹਨਾਂ ਨੇ ਕਿਹਾ ਵੇਟ ਨਾਲ ਬਹੁਤ ਪਿਆਰ ਆ ਕਹਿੰਦੇ ਤੁਹਾਨੂੰ ਵੇਟ ਨੂੰ ਆਪਣੀ ਸਭ ਤੋਂ ਵੱਡੀ ਚੀਜ਼ ਸਮਝ ਹਾਂਜੀ ਵੇਟ ਨੂੰ ਸਭ ਤੋਂ ਮਤਲਬ ਆਪਣੇ ਬੱਚਿਆਂ ਨੂੰ ਵੱਧ ਜਿਹਦੇ ਸਿਰ 'ਤੇ ਨਾਮ ਝਾਉਣਾ ਬਹੁਤ ਪਿਆਰ ਕਰਦੇ ਵੇਟ ਬਹੁਤ ਜ਼ਿਆਦਾ ਤੁਸੀਂ ਵੇਖੋ ਕਿ ਘਰ ਦਾ ਇੱਕ ਛੋਟਾ ਜਿਹਾ ਆਲਮ ਹੈ ਕੋਈ ਵੱਡਾ ਜਿੰਮ ਨਹੀਂ ਹੈ ਇੱਥੇ ਕਿਸੇ ਤਰ੍ਹਾਂ ਦਾ ਕੋਈ ਸਟੈਂਡਰਡਾਈਜ਼ ਜਿੰਮ ਨਹੀਂ ਹੈ ਤੁਸੀਂ ਦੇਖੋ ਛੋਟਾ ਜਿਹਾ ਇੱਕ ਘਰ ਦੇ ਵਿੱਚ ਔਰ ਦੇਸੀ ਤਰੀਕੇ ਦੇ ਨਾਲ ਜਿਹੜੀਆਂ ਪਲੇਟਾਂ ਤਿਆਰ ਕੀਤੀਆਂ ਗਈਆਂ ਇਹਨਾਂ ਨੂੰ ਜਿਸ ਨੂੰ ਅਸੀਂ ਕਸਟਮਾਈਜ਼ਡ ਪਲੇਟਾਂ ਕਹਿੰਦੇ ਹਾਂ ਕਸਟਮਾਈਜ਼ ਜਿੰਮ ਵੀ ਇਹਨੂੰ ਕਿਹਾ ਜਾਂਦਾ ਹੈ ਤੁਸੀਂ ਵੇਖੋਗੇ ਕੋਈ ਵੱਡੀ ਕੰਪਨੀ ਦਾ ਨਹੀਂ ਹੈ ਤਾਂ ਸਿੰਪਲ ਲੋਹੇ ਦੀਆਂ ਪਲੇਟਾਂ ਲੈ ਕੇ ਇਹਨਾਂ ਵੱਲੋਂ ਕੀਤਾ ਜਾ ਰਿਹਾ ਹੈ ਪਰ ਸਪਨਾ ਇੱਕੋ ਹੀ ਹੈ ਕਿ ਮੈਂ ਆਪਣੇ ਪੰਜਾਬ ਦਾ ਨਾਂ ਰੋਸ਼ਨ ਕਰਨਾ ਭਾਅ ਜੀ ਜਦੋਂ ਇੱਦਾਂ ਕਰਦੇ ਹੋ ਤਾਂ ਕਿੱਦਾਂ ਲ੗ਗਦਾ ਜਦੋਂ ਇੱਕ ਪੰਜਾਬੀ ਦੇ ਤੌਰ ਦੇ ਉੱਤੇ ਗੱਲ ਕਰੀਏ ਕਿਉਂਕਿ ਬਹੁਤ ਲੋਕ ਪੰਜਾਬ ਨੂੰ ਬਦਨਾਮ ਕਰਦੇ ਨੇ ਪਰ ਤੁਸੀਂ ਜਦੋਂ ਕਰਦੇ ਹੋ ਤਾਂ ਫਿਰ ਕਿੰਨਾ ਕੁ ਮਾਣ ਮਹਿਸੂਸ ਹੁੰਦਾ ਅਸੀਂ ਜਦੋਂ ਜਦੋਂ ਗੇਮ ਖੇਡਣ ਜਾਈਦੀ ਜਾਂ ਸਾਡੇ ਬੱਚੇ ਪਰਫਾਰਮ ਕਰਦੇ ਨੇ ਜਾਂ ਕੋਈ ਮੈਡਲ ਆਉਂਦਾ ਸਾਨੂੰ ਬਹੁਤ ਖੁਸ਼ੀ ਹੁੰਦੀ ਹੈ ਜੀ ਸੁਪਨਾ ਕੀ ਤੁਹਾਡਾ ਸੁਪਨਾ ਸਾਡਾ ਇਹ ਉਹ ਮੇਰੀ ਬੇਟੀ ਹੈ ਛੋਟੀ ਉਹਨੂੰ ਆਰਨੋਲਡ ਕਲਾਸਿਸ ਖਿਡਾਉਣਾ ਵਰਲਡ ਦਾ ਹਰੇਕ ਕੰਪੀਟੀਸ਼ਨ ਖਿਡਾਉਣਾ ਛੋਟੀ ਏਜ 'ਚ ਜੋ ਸਾਡੇ ਕੋਲ ਨਹੀਂ ਹੋਇਆ ਇਹਦੇ ਕੋਲ ਕਰਾਉਣਾ ਹੈ ਇਹ ਗੁੜੀਆ ਛੋਟੀ ਬੇਟੀ ਹੈ ਉਹ ਵੀ ਬਹੁਤ ਅੱਛੇ ਪਰਫੋਰਮ ਕਰਦੀ ਹੈ ਤਾਂ ਫਿਲਹਾਲ ਤੁਹਾਨੂੰ ਇੱਕ ਨੌਜਵਾਨ ਦੀ ਕਹਾਣੀ ਦਿਖਾਈ ਹੈ ਨੌਜਵਾਨ ਇਸ ਕਰਕੇ ਕਹਿ ਰਹੇ ਕਿ 40 ਸਾਲ ਦੀ ਉਹਨਾਂ ਦੀ ਉਮਰ ਹੈ ਮਾਸਟਰਸ ਖੇਲਦੇ ਨੇ ਮਾਸਟਰਸ ਦਾ ਮਤਲਬ ਹੁੰਦਾ ਹੈ ਕਿ ਜਿਹੜੇ ਓਵਰ ਜਿਨ੍ਹਾਂ ਦੀ ਏਜ ਵੱਧ ਜਾਂਦੀ ਹੈ ਉਹਨਾਂ ਨੂੰ ਮਾਸਟਰਸ ਕਿਹਾ ਜਾਂਦਾ ਲੇਕਿਨ ਮਾਸਟਰ ਦੇ ਵਿੱਚ ਵੀ ਇੱਕ ਨੌਜਵਾਨ ਬੱਚੇ ਨਾਲੋਂ ਜ਼ਿਆਦਾ ਜਿਹੜਾ ਹੈ ਇਹਨਾਂ 'ਚ ਜ਼ੋਰ ਹੈ ਤਾਂ ਵਰਲਡ ਸਟਰੋਂਗੈਸਟ ਮੈਨ ਦਾ ਜਿਹੜਾ ਕੰਪੀਟੀਸ਼ਨ ਹੈ ਉਹ ਖੇਡ ਚੁੱਕੇ ਨੇ ਪਰ ਸਾਡੀ ਨਜ਼ਰ 'ਚ ਪੰਜਾਬ ਦੇ ਸਭ ਤੋਂ ਸਟਰੋਂਗ ਇਨਸਾਨ ਨੇ ਫਿਜ਼ੀਕਲੀ ਵੀ ਨੇ ਮੈਂਟਲੀ ਵੀ ਨੇ ਔਰ ਖਾਸ ਕਰਕੇ ਆਪਣੇ ਦਿਲੋਂ ਵੀ ਬਹੁਤ ਸਟਰੋਂਗ ਨੇ ਕਿਉਂਕਿ ਪਿੰਡ ਦੇ ਬੱਚਿਆਂ ਨੂੰ ਜਿਹੜਾ ਹੈ ਜਾਗਰੂਕ ਕਰਦੇ ਨੇ ਕਿ ਤੁਸੀਂ ਲੋਕ ਮਿਹਨਤਾਂ ਕਰੋ ਜਿੰਮ ਲਾਓ ਔਰ ਖਾਸ ਕਰਕੇ ਫ੍ਰੀ ਟ੍ਰੇਨਿੰਗ ਵੀ ਦਿੰਦੇ ਨੇ ਤਾਂ ਸਲਾਮ ਹੈ ਇਸ ਨੌਜਵਾਨ ਨੂੰ ਉਮੀਦ ਕਰਦੇ ਹਾਂ ਕਿ ਜ਼ਰੂਰ ਤੁਹਾਨੂੰ ਵੀਡੀਓ ਪਸੰਦ ਆਏਗਾ ਅਸੀਂ ਚਾਹੁੰਦੇ ਹਾਂ ਪੰਜਾਬ 'ਚ ਹੋਰ ਵੀ ਇਸ ਤਰ੍ਹਾਂ ਦੇ ਨੌਜਵਾਨ ਆ ਜਿਹਦੇ ਨਾਲ ਕਿ ਪੰਜਾਬ ਦੀ ਜਵਾਨੀ ਨੂੰ ਬਚਾਇਆ ਜਾ ਸਕੇ ਕੈਮਰਾਮੈਨ ਰਵਨੀਤ ਦੇ ਨਾਲ ਸੁਮਿਤ ਖੰਨਾ ਗ੍ਰਿਡ ਪੰਜਾਬ ਟੀਵੀ ਅੰਮ੍ਰਿਤਸਰ